ਨਹੀਂ ਕੱਲ 2/9/95 ਦੀ ਸ਼ਾਮ ਦੀ ਡਿਊਟੀ ਹੈ। ਕੀ ਲਿਖਿਆ ਜਾਂਦਾ ਹੈ? ਹੋਟਲ ਹਯਾਤ ਵਿਖੇ ਡਿਊਟੀ ਮੈਜਿਸਟ੍ਰੇਟ ਲਾਉਣ ਬਾਰੇ। ਹੋਟਲ ਹਯਾਤ ਲੁਧਿਆਣੇ ਦਾ ਇੱਕ ਸਵੀਟ ਜਿਹੜਾ ਉੱਥੇ ਕਿੰਨੇ ਦਾ ਹੋਊਗਾ? ਕਹਿੰਦੇ ਸਵੀਟ ਜਿਹੜਾ 2-2.5 ਕਮਰਿਆਂ ਦਾ ਹੁੰਦਾ, ਇੱਕ ਬੈਡਰੂਮ ਅੱਡ ਹੁੰਦਾ, ਉਹਦੇ ਵਿੱਚ ਬਾਥਰੂਮ ਅੱਡ ਹੁੰਦਾ, ਇੱਕ ਡਰਾਇੰਗ ਰੂਮ ਹੁੰਦਾ, ਇੱਕ ਡਾਈਨਿੰਗ ਰੂਮ ਹੁੰਦਾ, ਕੀ ਕੁਛ ਹੁੰਦਾ। ਕਹਿੰਦੇ ਜਨਾਬ ਹੋਰੀ ਹੋਟਲ ਹਯਾਤ ਦੇ ਵਿੱਚ ਸ਼ਾਮ ਨੂੰ ਭੁੰਜੇ ਬਹਿ ਕੇ ਰੋਟੀ ਖਾ ਕੇ ਫਿਰੋਜ਼ਪੁਰ ਦਹੱਤੜੀਆਂ ਮਾਰ ਕੇ ਉੱਥੇ ਪੰਜਾਬੀਆਂ ਦਾ ਜਿਹੜਾ ਸਾਰੇ ਦਿਨ ਦਾ ਦਰਦ ਇਕੱਠਾ ਕੀਤਾ ਸੀ, ਉਸ ਦਰਦ ਨੂੰ ਮਿਟਾਉਣ ਦੇ ਲਈ ਬਾਈ ਜੀ ਹੋਰੀ ਮਖਮਲੀ ਗੱਦਿਆਂ ਦੇ ਉੱਤੇ ਸੁੱਤੇ ਨੇ।